ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਹਾਂਜੀ ਅੱਜ ਆਪਾਂ ਗੱਲ ਕਰਨੀ ਹੈ ਐਕਚੁਅਲੀ ਤੇ ਸਹੀ ਹੈ ਕਿਸੇ ਆਪਣੇ ਵੀਰ ਨਾਲ ਗੱਲ ਹੋਈ ਸੀ। ਉਹ ਫਾਰਮਿੰਗ ਕਰਦੇ ਇੱਥੇ, ਉਹ ਵੀ ਸਾਊਥ ਆਇਲੈਂਡ 'ਚ ਹੈਗੇ ਆ। ਸੋ ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ ਫੋਨ ਤੇ ਉਹਨਾਂ ਦੀ ਐਕਚੁਅਲੀ ਗਾਂ ਡੈਡ ਹੋਈ ਆ। ਅੱਜ ਸ਼ਾਇਦ ਜਾਂ ਕੱਲ੍ਹ। ਉਹ ਗਾਂ ਕੀ ਹੋਈ ਸੀ ਐਕਚੁਅਲੀ, ਉਹਦੇ ਰਿਕਾਰਡਿੰਗ ਆਪਾਂ ਕੁਛ ਤੁਹਾਨੂੰ ਦੱਸਣਾ ਚਾਹਣਾ ਮੈਂ ਕਿ ਉਹਨਾਂ ਨੇ ਕੋਈ ਥੋੜ੍ਹੀ ਜਿਹੀ ਗਲਤੀ ਹੋਈ ਤੇ ਉਹ ਇਸ ਕਰਕੇ ਉਹ ਗਾਂ ਵਿਚਾਰੀ ਮਰ ਗਈ। ਸੋ ਸਭ ਤੋਂ ਪਹਿਲਾਂ ਤਾਂ ਇਹ ਹੈ ਜੀ ਕਿ ਜੇ ਤੁਹਾਡੀ ਗਾਂ ਦੇ ਟਵਿਨ ਕਾਫ ਹੋਏ ਹੈ, ਠੀਕ ਹੈ ਜੀ, ਜੋੜੇ ਬੱਚੇ, ਦੋ ਕਾਫ, ਦੋ ਜਾਂ ਵੈਸੇ ਇੱਥੇ ਤਿੰਨ ਤਿੰਨ, ਕਈ ਵਾਰੀ ਚਾਰ ਵੀ ਇੱਥੇ ਕਾਫ ਹੋਏ ਆ ਗਾਂ ਦੇ। ਆਪਣੇ ਫਾਰਮ ਤੇ ਨਹੀਂ ਕਿਸੇ ਨੇ ਫੋਟੋ ਪਾਈ ਸੀ ਫੇਸਬੁੱਕ ਤੇ। ਸੋ ਜੇ ਸਪੈਸ਼ਲੀ ਉਹਨਾਂ ਵੀਰਾਂ ਲਈ ਹੈ ਜਿਨ੍ਹਾਂ ਨੇ ਤੁਹਾਨੂੰ ਦੱਸਣਾ ਕਿ ਟਵਿਨ ਗਾਂ ਨੂੰ ਕਿਵੇਂ ਮੈਨੇਜ ਕਰਨਾ ਹੈ, ਕਿਉਂਕਿ ਥੋੜ੍ਹਾ ਜਿਹਾ ਹਾਰਡ ਹੁੰਦਾ ਉਹਦੀ ਨਿਗਾਹ ਰੱਖਣੀ ਆ, ਕਿਉਂਕਿ ਉਹਦੇ ਡੈਡ ਹੋਣ ਦੇ ਚਾਂਸਿਸ ਹੁੰਦੇ ਆ। ਸੋ ਵਾਈ ਕੈਨ ਟੈਲ ਯੂ। ਸੋ ਜਦੋਂ ਤੁਹਾਡੀ ਗਾਂ ਦੇ ਕੋਈ ਟਵਿਨ ਕਾਫ ਹੋਇਆ, ਠੀਕ ਹੈ ਜੀ, ਤਾਂ ਦੂਜੀ ਨੋਰਮਲ ਗਾਂ ਇੱਕ ਸਿੰਗਲ ਕਾਫਿੰਗ ਨਾਲੋਂ ਜਦੋਂ ਟਵਿਨ ਕਾਫ ਹੁੰਦੇ ਆ ਉਹ ਜ਼ਿਆਦਾ ਸਟ੍ਰੈਸਫੁਲ ਹੁੰਦਾ ਗਾਂ ਲਈ। ਸੋ ਉਹਦੇ ਲਈ ਇੱਕ ਤਾਂ ਜੀ 99% ਜਿਹੜੀ ਗਾਂ ਦੇ ਟਵਿਨ ਕਾਫ ਹੋਣਗੇ ਉਹ ਗਾਂ ਦੀ 99% ਜੇਰ ਨਹੀਂ ਪਊਗੀ ਆਪੇ। ਇਹ ਸਭ ਤੋਂ ਵੱਡੀ ਪ੍ਰੋਬਲਮ ਹੈ, ਕਿਉਂਕਿ ਆਈ ਥਿੰਕ ਕਿ ਜੇਰ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਡਬਲ ਕਾਫ ਹੁੰਦਾ ਨਾ, ਫਿਰ ਉਹ ਵੱਡੀ ਹੁੰਦੀ ਹੈ ਜੇਰ। ਕਿਉਂਕਿ ਮੈਂ ਵੀ ਕਈ ਵਾਰੀ ਜੇ ਟਵਿਨ ਗਾਂ ਦੀ ਕਈ ਵਾਰੀ ਜੇਰ ਹੱਥ ਪੱਗ ਖਿੱਚ ਕੇ ਗਲਵ ਚੜਾ ਕੇ ਦੈਨ ਉਹ ਬਹੁਤ ਸਾਰੀ ਜੇਰ ਨਿਕਲਦੀ ਹੈ। ਸੋ 99% ਇਹ ਚਾਂਸ ਹੁੰਦੇ ਤੇ ਉਹਦੀ ਜੇਰ ਆਪੇ ਹੀ ਨਹੀਂ ਪਊਗੀ ਗਾਂ ਦੀ। ਸੋ ਮੰਨ ਲਓ ਅੱਜ ਗਾਂ ਸੂਈ ਜਾਂ ਤੁਸੀਂ ਸਵਾਈ, ਉਹਨਾਂ ਬਾਈਆਂ ਨੇ ਕੀ ਕੀਤਾ ਸੀ, ਸਾਊਥ ਵਾਲੇ ਨਾਲ ਨੇ, ਉਹਨਾਂ ਨੇ ਗਾਂ ਦੇ ਦੋਨੇ ਬੱਚੇ ਉਹ ਬਾਈ ਨੇ ਆਪ ਕਾਬ ਕਰਾਈ ਸੀ ਗਾਂ। ਸੋ ਗਾਂ ਕਾਬ ਹੋ ਗਈ ਜੀ। ਜੇ ਗਾਂ ਟਵਿਨ ਹੈ ਦੈਨ ਉਹਨੂੰ ਉਸੇ ਵੇਲੇ ਐਕਚੁਅਲੀ ਡਰਿੰਕ ਕਰੋ ਕੀਟੋਲ ਨਾਲ, ਠੀਕ ਹੈ ਜੀ, 200 ml ਕੀਟੋਲ। ਇਹ એનર્ਜੀ ਡਰਿੰਕ ਹੁੰਦਾ ਜੀ। ਸੋ ਜੇ ਤੁਹਾਡੇ ਕੋਲ ਕੈਲੋਲ ਵਗੈਰਾ ਹੈਗਾ ਤਾਂ ਕੈਲੋਲ ਵੀ ਦੇ ਸਕਦੇ ਆ। ਕੈਲੋਲ ਤੇ ਕੀਟੋਲ ਮਿਕਸ ਕਰਕੇ, ਜਿਵੇਂ 300 ml ਕੈਲੋਲ, 200 ml ਕੀਟੋਲ, ਥੋੜ੍ਹਾ ਜਿਹਾ ਪਾਣੀ ਪਾ ਕੇ ਮਿਕਸ ਕਰਕੇ ਗਾਂ ਨੂੰ ਡਰੈਂਚ ਕਰ ਦਿਓ। ਸੋ ਇਸ ਗਾਂ ਨੂੰ, ਟਵਿਨ ਵਾਲੀ ਗਾਂ ਨੂੰ ਐਟ ਲੀਸਟ ਕੋਲੋਸਟਰਮ 'ਚ 10 ਦਿਨ ਰੱਖੋ ਤੁਸੀਂ। ਕਾਹਲੀ ਨਾ ਕਰੋ ਉਸ ਨੂੰ ਮਿਲਕਿੰਗ ਮਾਊਥ 'ਚ ਪਾਉਣ ਦੀ। ਕਾਰਨ ਇਹ ਹੈ ਕਿਉਂਕਿ ਉਹ ਗਾਂ ਤੁਸੀਂ ਦੇਖ ਲਓਗੇ, ਜੇ ਦੇਖੋਗੇ ਜਦੋਂ ਉਹਦਾ ਬਿਹੇਵ ਨਾ, ਜਦੋਂ ਕੋਲੋਸਟਰਮ 'ਚ ਹੋਊਗੀ ਉਹਦਾ ਬਿਹੇਵ ਦੂਜੇ ਨਾਲੋਂ ਡਿਫਰੈਂਟ ਹੋਊਗਾ। ਉਹ ਥੋੜ੍ਹੀ ਜਿਹੀ ਸਲੀਪੀ ਜਿਹੀ ਹੋਊਗੀ, ਹੌਲੀ ਤੁਰੂਗੀ, ਖਾਊਗੀ ਵੀ ਥੋੜ੍ਹਾ ਜਿਹਾ ਮਤਲਬ ਘੱਟ। ਅਤੇ ਮੰਨ ਲਓ ਅਗਲੇ ਦਿਨ ਗਾਂ ਵਾਪਸ ਆਈ, ਜਦੋਂ ਵਾਪਸ ਆਊਗੀ ਜੇ ਉਹਦੀ ਜੇਰ ਨਹੀਂ ਪਈ, ਕਿਉਂਕਿ 99% ਆਮ ਸ਼ੋਰ ਹੈ ਕਿ ਉਹਦੀ ਜੇਰ ਨਹੀਂ ਪਊਗੀ, ਦੈਨ ਉਹਨੂੰ ਸਟ੍ਰੇਟ ਅਵੇ ਬੋਬੀ ਪੈਨ ਨਾਲ ਟ੍ਰੀਟ ਕਰ ਦਿਓ। ਡਿਪੈਂਡ ਕਰਦਾ ਗਾਂ ਦਾ ਸਾਈਜ਼ ਕਿੱਡਾ ਕੁ ਹੈ। 15 ਤੋਂ 20 ml ਦੇ ਵਿੱਚ ਮੋਸਟਲੀ ਮੈਂ ਐਕਚੁਅਲੀ 20 ml ਲਾਉਣਾ ਨਾ ਬੋਬੀ ਪੈਨ। 20 ml 3 ਦਿਨ ਲਗਾਤਾਰ 24 ਘੰਟੇ ਬਾਅਦ ਉਹਨੂੰ ਟ੍ਰੀਟ ਕਰਨਾ ਗਾਂ ਨੂੰ। ਅਤੇ ਜਿਹੜੀ ਇਹ ਬਾਈਆਂ ਦੀ ਗਾਂ ਮਰੀ ਹੈ ਉਹ ਐਕਚੁਅਲੀ ਜੇਰ ਦੇ ਇਨਫੈਕਸ਼ਨ ਨਾਲ ਹੀ ਮਰੀ ਹੈ। ਉਹ ਬਾਈ ਨੇ ਕੀ ਕੀਤਾ, ਜਿਹੜਾ ਉਹਦਾ ਫਾਰਮਰ ਸੀਗਾ, ਉਹਨੇ ਮਤਲਬ 2 ਜਾਂ 3 ਦਿਨਾਂ ਬਾਅਦ ਉਹ ਗਾਂ ਨੂੰ ਮਿਲਕਿੰਗ ਮਾਊਥ 'ਚ ਪਾਤਾ ਅਤੇ ਉਹ ਮਿਲਕਿੰਗ ਮਾਊਥ 'ਚ ਮਰ ਗਈ ਉਹ। ਅਤੇ ਇਹਦੀ ਨਿਸ਼ਾਨੀ ਇਹ ਹੁੰਦੀ ਹੈ ਜੀ ਵੀ ਜਿਹੜੀ ਗਾਂ ਦੇ ਜੇਰ ਨਾ ਪਵੇ, ਇੱਕ ਤਾਂ ਗਾਂ 'ਚੋਂ ਸਮੈਲ ਆਉਣ ਲੱਗ ਪੈਂਦੀ ਹੈ ਬੋਡੀ ਦੇ ਵਿੱਚ, ਜਿੱਦਾਂ ਸੜੇ ਮਾਸ ਦੀ ਆਉਂਦੀ ਹੈ। ਅਤੇ ਦੂਜਾ ਇਹ ਹੈਗਾ ਉਹ ਵੇਟ ਲੂਜ਼ ਕਰਨ ਲੱਗ ਜੂਗੀ ਬਹੁਤ ਕੁਇੱਕ। ਮਤਲਬ ਜੋ ਅੱਜ ਗਾਂ ਗਈ ਹੈ ਤੁਹਾਨੂੰ ਲੱਗਿਆ ਬਹੁਤ ਵਧੀਆ ਹੈ, ਮੋਟੀ ਤਾਜ਼ੀ ਸੀਗੀ, ਪਰ ਅਗਲੇ ਦਿਨ ਆਊਗੀ ਤੁਹਾਨੂੰ ਉਹ ਬੜੀ ਐ ਮਤਲਬ ਸੁੰਗੜ ਜੇ ਜਾਊਗੀ, ਬੜੀ ਛੋਟੀ ਜਿਹੀ ਲੱਗੂਗੀ। ਤੁਹਾਨੂੰ ਅਜੀਬ ਜਿਹਾ ਮਹਿਸੂਸ ਹੋਊਗਾ ਗਾਂ ਨੂੰ ਦੇਖ ਕੇ ਵੀ ਇਹ ਗਾਂ ਨੂੰ ਕੀ ਹੋ ਗਿਆ। ਸੋ ਬੋਬੀ ਪੈਨ ਉਹ ਹੈਲਪ ਕਰੂਗਾ ਉਹਨੂੰ ਇਨਫੈਕਸ਼ਨ ਰੋਕਣ ਤੋਂ, ਜੇਰ ਨੂੰ ਬਾਹਰ ਕੱਢ ਦੂਗਾ। ਸੋ ਵੈਸੇ ਇੰਜੈਕਸ਼ਨ ਲਾਉਣ ਤੋਂ ਪਹਿਲਾਂ ਗਲਵ ਕਰੋ ਗਾਂ ਨੂੰ ਜ਼ਰੂਰ, ਗਲਵ ਚੜਾ ਕੇ ਥੋੜ੍ਹਾ ਲਿਊਬ ਲਾ ਕੇ ਹੱਥ 'ਤੇ ਕੋਸ਼ਿਸ਼ ਕਰੋ ਕਿ ਤੁਸੀਂ ਜਿੰਨੀ ਜੇਰ ਆਪਦੇ ਹੱਥ ਨਾਲ ਖਿੱਚ ਸਕੋ, ਖਿੱਚ ਦਿਓ ਬਾਹਰ। ਜਿੰਨੀ ਜ਼ਿਆਦਾ ਖਿੱਚ ਸਕੋ ਉਨਾ ਵਧੀਆ। ਅਤੇ ਗਾਂ ਉਹਦੀ ਜੇਰ ਅੰਦਰ ਰਹੇਗੀ, ਦੈਨ ਉਹਦੇ ਬੋਬੀ ਪੈਨ ਲਾਉਣਾ। ਅਤੇ ਇਹ ਆਪਾਂ ਟ੍ਰੀਟਮੈਂਟ ਜ਼ਰੂਰੀ ਹੈ, 3 ਦਿਨ ਹੀ ਦੇਣਾ ਉਹਨੂੰ, 4 ਜਾਂ 5 ਦਿਨ ਤੱਕ ਆਪਾਂ ਰਿਪੀਟ ਵੀ ਕਰ ਸਕਦੇ ਹਾਂ, ਕਿਉਂਕਿ ਡਿਪੈਂਡ ਕਰਦਾ ਵੀ ਉਹਦੀ ਸਰਕਮਸਟਾਂਸਿਸ ਕੀ ਹੈਗੇ ਆ, ਉਹ ਗਾਂ ਨੇ ਕਲੀਨ ਹੋਈ ਕਿ ਨਹੀਂ ਹੋਈ, ਉਹਦੀ ਜੇਰ ਪਈ ਹੈ ਕਿ ਨਹੀਂ ਪਈ। ਅਤੇ ਜਦੋਂ ਬੋਬੀ ਪੇਨ, ਕਈ ਵਾਰੀ ਕੀ ਹੁੰਦਾ
ਮੰਨ ਲਓ ਬੋਵੀ ਪੇਨ ਦਿੱਤਾ ਅੱਜ ਤੇ ਕੱਲ ਤੇ ਪਰਸੋਂ ਤੱਕ ਉਹਦਾ ਜੇਰ ਬਾਹਰ ਆਉਣ ਲੱਗ ਲੜ ਜਾ ਬਾਹਰ ਆ ਜਾਊਗਾ, ਗਲਿਆ ਜਾ, ਮਤਲਬ ਅਜੀਬ ਜਿਹਾ ਕਲਰ ਹੋਊਗਾ ਉਹਦਾ। ਦੈਨ ਉਦੋਂ ਵੀ ਤੁਸੀਂ ਹੱਥ ਪਾ ਕੇ ਖਿੱਚ ਸਕਦੇ ਹੋ। ਬਹੁਤ ਵੈਸੇ ਗੰਦੀ ਜੌਬ ਹੈ, ਸਮੈਲੀ ਹੁੰਦੀ ਹੈ ਕਿਉਂਕਿ ਸਮੈਲ ਬਹੁਤ ਆਉਂਦੀ ਹੈ, ਪਰ ਇਹ ਗਾਂ ਨੂੰ ਤੁਹਾਨੂੰ ਕਰਨਾ ਪੈਣਾ ਕਿਉਂਕਿ ਗਾਂ ਮਰ ਜਾਣਾ ਗਾਂ ਨੇ। ਮਤਲਬ 80% ਦਾ ਗਾਂ ਆਪ ਹੀ ਉਹਨੂੰ ਬਸ ਬਾਅਦ 'ਚ ਬਾਹਰ ਨਿਕਲ ਜਾਂਦੀ ਉਹ ਬੋਵੀ ਪੇਨ ਟ੍ਰੀਟਮੈਂਟ ਤੋਂ ਬਾਅਦ, ਐਂਟੀਬਾਇਓਟਿਕ ਦਾ ਟ੍ਰੀਟਮੈਂਟ ਤੋਂ ਬਾਅਦ। ਪਰ ਜੇ ਹੋ ਸਕੇ ਤੁਸੀਂ ਫਿਰ ਉਹਨੂੰ ਗਲਵ ਪਾ ਕੇ ਉਹਨੂੰ ਕੋਸ਼ਿਸ਼ ਕਰੋ ਕਿ ਉਹਨੂੰ ਬਾਹਰ ਖਿੱਚ ਦਿਓ। ਤੇ 10 ਦਿਨ ਤੱਕ ਆਪਾਂ ਨੂੰ ਮਿਲਕਿੰਗ ਮੌਬ 'ਚ ਤਾਂ ਨਹੀਂ ਪਾਉਣੀ। ਕਈ ਵਾਰੀ ਉਹ ਜੇਰ 8-8 9-9 ਦਿਨ ਤੱਕ ਬਾਅਦ 'ਚੋਂ ਸਭ ਬਾਹਰ ਆਉਂਦੀ ਹੈ, ਹੌਲੀ ਖੁਰ ਕੇ ਲੜ ਜੇ ਬਾਹਰ ਆਉਂਦੇ ਪਿਸ਼ਾਬ ਦੇ ਨਾਲ। ਸੋ ਕਾਹਲੀ ਨਾ ਕਰੋ, ਕੀਟੋਲ ਜ਼ਰੂਰ ਦਿਓ। ਕੀਟੋਲ ਉਹਨੂੰ ਐਟਲੀਸਟ 5 ਦਿਨ ਦੇਣਾ ਹੀ ਦੇਣਾ, ਜਿਹੜੀ ਗਾਂ ਟਵਿਨ ਹੋ ਕੇ ਆਈ ਹੈ। 5 ਤੋਂ 7 ਦਿਨ ਤੱਕ ਵੀ ਦੇ ਸਕਦੇ ਹੋ, 200 ml ਐਵਰੀ ਡੇ, 24 ਘੰਟੇ ਬਾਅਦ, ਮਤਲਬ ਹਰ ਰੋਜ਼ ਮਾਰਨਿੰਗ ਦੇ ਹਰ ਰੋਜ਼ ਮਾਰਨਿੰਗ ਉਹਨੂੰ ਟ੍ਰੀਟ ਕਰਨਾ। ਤੇ ਉਹਨੂੰ ਟਾਈਮ ਦਿਓ, ਸਟ੍ਰੈਸ ਤੋਂ ਫਰੀ ਹੋ ਜੇ ਉਹ, ਤੇ ਰਿਲੈਕਸ ਮਹਿਸੂਸ ਕਰੇ, ਫਿਰ ਉਹਨੂੰ ਤੁਸੀਂ ਕੋਲੈਸਟਰੋਲ ਮੌਬ 'ਚ ਪਾ ਦਿਓ। ਕਿਉਂਕਿ ਜੇ ਕਾਹਲੀ ਕਰੋਗੇ, ਤੁਸੀਂ ਇਹ ਨੋਟ ਕਰ ਲਿਓ, ਤੁਹਾਨੂੰ ਉਹ ਗਾਂ ਵਾਪਸ ਸਿੱਖ ਹੋ ਜਾਊਗੀ ਮਿਲਕਿੰਗ ਮੌਬ 'ਚ, ਤੇ ਤੁਹਾਨੂੰ ਉਹ ਵਾਪਸ ਡਰਾਫਟ ਕਰਕੇ ਫਿਰ ਹੁਣ ਹੋ ਸਕਦਾ ਉਹਨੂੰ ਫਿਰ ਟ੍ਰੀਟ ਕਰਨਾ ਪਵੇ। ਸੋ ਇਹ ਚੀਜ਼ ਜ਼ਰੂਰ ਧਿਆਨ ਰੱਖਣਾ, ਕਿਉਂਕਿ ਜਦੋਂ ਕੇਰਾ ਜੇਰ ਦਾ ਇਨਫੈਕਸ਼ਨ ਹੋ ਜੇ ਦੈਨ ਫਿਰ ਗਾਂ ਬਹੁਤ ਛੇਤੀ ਮਰਦੀ ਹੈ। ਹੁਣ ਕੱਲ੍ਹ ਕੀ ਹੋਇਆ, ਕੱਲ੍ਹ ਇੱਕ ਗਾਂ ਨੂੰ ਜਦੋਂ ਅਸੀਂ ਮਿਲਕਿੰਗ ਕਰ ਰਹੇ ਸੀਗੇ ਤੇ ਜਦੋਂ ਕੱਪ ਲਾਇਆ ਗਾਂ ਦਾ, ਤੇ ਮੈਨੂੰ ਲੱਗਿਆ ਜਿਵੇਂ ਨਾ ਵੀ ਇੱਕ ਗਾਂ ਦਾ ਇੱਕ ਕੁਆਟਰ ਬੈਕ ਰਾਈਟ ਕੁਆਟਰ ਚੰਗੀ ਤਰ੍ਹਾਂ ਹੋਇਆ ਨਹੀਂ। ਜਦੋਂ ਮੈਨੂੰ ਸਟ੍ਰਿਪ ਕਰਨ ਲੱਗਾ ਤਾਂ ਉਹ 'ਚ ਥੋੜ੍ਹੇ ਜਿਹੇ ਲੰਮਸ ਆਏ। ਦੁੱਧ ਬਿਲਕੁਲ ਸਾਫ਼ ਸੀ, ਉਹਨੂੰ ਮੈਸਟਾਈਟਸ ਮਤਲਬ ਸਟਾਰਟਿੰਗ ਪੁਆਇੰਟ ਸੀ ਮੈਸਟਾਈਟਸ ਦਾ। ਤੇ ਅਸੀਂ ਕੀ ਕੀਤਾ, ਉਹਨੂੰ ਨਿਸ਼ਾਨੀ ਲਾ ਕੇ ਮਾਰਕ ਕਰਕੇ, ਕਿਉਂਕਿ ਅਸੀਂ ਕੋਲੈਸਟਰੋਲ ਮੰਥ ਦੇ ਚਾਹੁੰਦੇ ਹਾਂ ਸਵੇਰੇ। ਮੈਂ ਚੱਲ ਸਵੇਰੇ ਜਦੋਂ ਕੋਲੈਸਟਰੋਲ ਆਊਗਾ ਉਦੋਂ ਡਰਾਫਟ ਕਰ ਲਾਂਗੇ। ਤੁਸੀਂ ਦੇਖ ਲਓ ਕਿ 12 ਘੰਟਿਆਂ ਦੇ ਵਿੱਚ, ਜਦੋਂ ਹੁਣ ਅੱਜ ਸਵੇਰੇ ਉਹ ਗਾਂ ਮਸਾਂ ਹੀ ਉੱਠ ਕੇ ਆਈ, ਤੇ ਮੈਨੂੰ ਗਗਨ ਦਾ ਫੋਨ ਆਇਆ, ਵਾਈਫ ਦਾ, ਕਹਿੰਦੀ ਵੀ ਇਹ ਮਤਲਬ ਗਾਂ ਬੜੀ ਸਿੱਕ ਲੱਗਦੀ ਹੈ। ਤੇ ਪੁੱਛਿਆ ਨੰਬਰ, ਕਹਿੰਦੀ 339 ਨੰਬਰ ਹੈ। ਮੈਂ ਕਿਹਾ ਲੈ ਵੀ ਉਹੀ ਗਾਂ ਜਿਹਨੂੰ ਮੈਸਟਾਈਟਸ ਸੀ। ਕੋਈ ਬੈਡ ਮੈਸਟਾਈਟਸ ਵੀ ਨਹੀਂ ਹੋਇਆ। ਜਦੋਂ ਉਹ ਆਈ ਤਾਂ ਹਲਕਾ ਬਲੱਡ ਤੇ ਮਤਲਬ ਜ਼ਿਆਦਾ ਲੰਮਸ ਆ ਰਹੀ ਸੀ ਦੁੱਧ 'ਚੋਂ, ਤੇ ਉਹ ਗਾਂ ਐਂ ਲੱਗਦਾ ਸੀ ਵੀ ਹੁਣੇ ਖੜੀ ਡਿੱਗ ਪੈਣਾ ਗਾਂ ਨੇ। ਤੇ ਇਹ ਵੀ ਮਤਲਬ 1 ਜਾਂ 2% ਹੀ ਏਡੀ ਛੇਤੀ ਕੁਇਕ ਹੁੰਦਾ ਇਹ ਰਿਸਪੌਂਸ, ਕਿਉਂਕਿ ਏਡੀ ਛੇਤੀ ਡਿਜ਼ੀਜ਼ ਮਤਲਬ ਜਾਂ ਮੈਸਟਾਈਟਸ ਬੜੀ ਛੇਤੀ ਸਪਰੈਡ ਕਰਦੀ ਅੰਦਰ। ਤੇ ਉਹਨੂੰ ਕੋਈ ਬੈਡ ਵੀ ਨਹੀਂ ਸੀ, ਫਿਰ ਉਹਨੂੰ ਅਸੀਂ ਡ੍ਰਿੰਚ ਵੀ ਕੀਤਾ ਤੇ ਉਹਨੂੰ ਅਸੀਂ ਟ੍ਰੀਟ ਵੀ ਕਰਤੀ ਹੈ ਮੈਸਟਾਈਟਸ ਦੇ ਨਾਲ। ਸੋ ਹੋਪਫੁਲੀ ਸ਼ੀ ਵਿਲ ਬੀ ਰਾਈਟ। ਸੋ ਇੱਦਾਂ ਹੈ ਕਿ ਕਦੇ ਵੀ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਇਸ ਤਰ੍ਹਾਂ ਟ੍ਰੀਟ ਕਰੋ ਪਸ਼ੂ ਨੂੰ ਕਿ ਤੁਹਾਡਾ ਆਪਣਾ, ਮਤਲਬ ਦਇਆ ਜ਼ਰੂਰੀ ਆ, ਵੀ ਇਹ ਨਹੀਂ ਤੁਸੀਂ ਗਾਂ ਨੂੰ ਛੱਡਤਾ ਦਫਾ ਕਰ ਕੱਲ੍ਹ ਨੂੰ ਦੇਖਾਂਗੇ, ਤਾਂ ਇਹ ਉਦੋਂ ਲੇਟ ਹੋ ਜਾਣਾ ਤੇ ਗਾਂ ਲਾਸ ਹੋ ਗਈ ਤਾਂ ਉਹੀ ਗੱਲ, ਨੁਕਸਾਨ ਹੋ ਗਿਆ, ਗੋਰੇ ਦਾ ਹੋ ਗਿਆ। ਮਤਲਬ ਕੇਅਰ ਕਰੋ ਤੁਸੀਂ, ਕਿਉਂਕਿ ਤੁਹਾਡੀ ਰਿਸਪੌਂਸਿਬਿਲਿਟੀ ਹੈ ਜੀ, ਤੁਹਾਨੂੰ ਇਸ ਕਰਕੇ ਤੁਹਾਨੂੰ ਪੇ ਮਿਲਦੀ ਆ, ਕਿਉਂਕਿ ਤੁਸੀਂ ਇੱਕ ਮੈਨੇਜਮੈਂਟ ਰੋਲ 'ਤੇ ਹੋ। ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਲੁੱਕ ਆਫਟਰ ਕਰੋ ਸਾਰੀਆਂ ਚੀਜ਼ਾਂ ਦੀ। ਮੈਂ ਇੱਥੇ ਕਿਸੇ ਨੂੰ ਕ੍ਰਿਟਿਸਾਈਜ਼ ਨਹੀਂ ਕਰਦਾ, ਤੇ ਪਰ ਮਤਲਬ ਮੈਂ ਇਹ ਕਹਿ ਰਿਹਾ ਕਿਉਂਕਿ ਵੀ ਜੇ ਆਪਾਂ ਨਾਲ ਲੁੱਕ ਆਫਟਰ ਕਰਾਂਗੇ, ਕੋਈ ਤੀਜਾ ਮੈਂ ਥੋੜ੍ਹੀ ਕਰੂੰਗਾ। ਸੋ ਹਮੇਸ਼ਾ ਤੁਹਾਡੀ ਮਤਲਬ ਅੱਖਾਂ ਦੀ ਆਬਜ਼ਰਵੇਸ਼ਨ ਹੀ ਇਹੋ ਜਿਹੀ ਹੋਣੀ ਚਾਹੀਦੀ ਵੀ 100 ਗਾਂ ਫਿਰਦੀ ਆ, 100 'ਚ ਜੇ ਇੱਕ ਗਾਂ ਸਿੱਕ ਹੈ, ਤੁਸੀਂ ਉੱਥੇ ਤੁਹਾਡੀ ਅੱਖ ਨੂੰ ਫੜ ਲੈ ਕੇ ਹਾਂ ਯਾਰ ਉਹ ਗਾਂ ਮੈਨੂੰ ਸਿੱਕ ਲੱਗਦੀ ਹੈ। ਸੋ ਇਹ ਵੀ ਇੱਕ ਸਕਿੱਲ ਆ। ਮਤਲਬ ਦੇਖੋ ਕਿ ਉਹ ਵਾਕ ਨਹੀਂ ਸਹੀ ਕਰ ਰਹੀ, ਜਾਂ ਉੱਠਣ ਲੱਗੀ ਤਾਂ ਜ਼ੋਰ ਲਾ ਕੇ ਉੱਠੀ ਹੈ, ਮਸਾਂ ਹੀ ਉੱਠਿਆ ਗਿਆ ਗਾਂ ਤੋਂ, ਕਿਉਂ? there is something reason behind it. ਸੋ ਤੁਹਾਨੂੰ ਉਹਨੂੰ ਉਸੇ ਵੇਲੇ ਚੈੱਕ ਕਰੋ, ਜਾਂ ਉਹਨੂੰ ਜਦੋਂ ਨੈਕਸਟ ਡੇ ਉਹ ਸ਼ੈਡ 'ਤੇ ਆਊਗੀ ਉਹਨੂੰ ਟਰਾਈ ਕਰੋ, ਫਾਈਂਡ ਆਊਟ ਕਰੋ ਕਿ ਕੀ ਹੈਪਨ ਹੈ, ਕੀ ਗੜਬੜ ਹੈ ਗਾਂ ਨੂੰ। ਜੇ ਕਦੇ ਵੈਸੇ ਇੱਦਾਂ ਹੁੰਦਾ ਨਾ, ਤੁਹਾਨੂੰ ਗਾਂ ਸਿੱਕ ਜੀ ਲੱਗਦੀ ਹੋਵੇ, ਪਤਾ ਨਾ ਲੱਗ ਰਿਹਾ ਵੀ ਕੀ ਪ੍ਰੋਬਲਮ ਹੈ, ਦੈਨ ਐਕਚੁਅਲੀ ਤੁਸੀਂ ਉਹਨੂੰ ਬੋਬੀ ਪੈਨ ਦੇ ਸਕਦੇ ਹੋ, 15 ml ਬੋਬੀ 3 ਦਿਨ, ਤੇ ਕੀਟੋਲ ਨਾਲ ਡਰੇਂਚ ਕਰ ਦਿਓ। ਕਿਉਂਕਿ ਮੇਰੀ ਕੱਲ੍ਹ ਪਰਸੋਂ ਵੈਟਸ ਨਾਲ ਗੱਲ ਹੋਈ ਸੀ, ਮੈਨੂੰ ਐਕਚੁਅਲੀ ਵੈਟਸ ਨੇ ਖੁਦ ਫੋਨ ਕੀਤਾ ਸੀ। ਉਹ ਕਹਿੰਦੇ ਕਿ ਕੀਟੋਸਿਸ ਦੇ ਕੇਸ ਬਹੁਤ ਆ ਰਹੇ ਆ, ਵੀ ਐਨਰਜੀ, ਗਾਂ ਦੀ ਐਨਰਜੀ ਰਨ ਆਊਟ ਹੋ ਜਾਣੀ, ਤੇ ਗਾਂ ਮਰਦੀ ਨਹੀਂ ਪਰ ਵੇਟ ਲੂਜ਼ ਕਰ ਦਿੰਦੀ, ਬੜੀ ਸਲੋ ਜੀ ਦੁੱਧ ਬਣਾਉਣਾ ਬੰਦ ਕਰ ਦਿੰਦੀ ਹੈ। ਸੋ ਜੇ ਕੀਟੋਸਿਸ ਹੈ ਤਾਂ ਉਹਦਾ ਵੀ ਤੁਹਾਨੂੰ ਕੀਟੋਲ ਨਾਲ ਉਹਨੂੰ ਡਰੇਂਚ ਕਰਨਾ ਪੈਣਾ। ਕੀਟੋਲ ਨੂੰ ਫਿਕਸ ਕਰ ਦੂਗਾ, ਐਟਲੀਸਟ 4 ਜਾਂ 5 ਦਿਨ ਤੁਸੀਂ ਉਹਨੂੰ ਡਰੇਂਚ ਕਰ ਦਿਓ। ਤੇ ਇੱਦਾਂ ਲੁੱਕ ਆਫਟਰ ਕਰੋ। ਹੁਣ ਸਾਡੀ ਇੱਕ ਹੋਰ ਗਾਂ ਸੀ, ਐਕਚੁਅਲੀ 10 ਦਿਨ ਪਹਿਲਾਂ ਐਕਚੁਅਲੀ ਸਾਨੂੰ ਲੱਗਿਆ ਵੀ ਇਹਨੂੰ ਕੀਟੋਸਿਸ ਹੈ, ਸੀ ਉਹਨੂੰ ਕੀਟੋਸਿਸ। ਮੈਂ ਇਹਨੂੰ ਡਰੇਂਚ ਕਰਨ ਲੱਗ ਗਿਆ, ਉਹ ਸਹੀ ਹੋ ਗਈ। ਤੇ ਵੀਕ ਬਾਅਦ ਫਿਰ ਮਤਲਬ ਉਹਦੀ ਗਰੋਥ ਰੁਕ ਗਈ ਤਕਰੀਬਨ, ਖਾਣੋਂ ਹਟ ਗਈ, ਉਹ ਤੁਰਦੀ ਨਹੀਂ ਸੀਗੀ। ਵੈਟਸ ਨੂੰ ਬੁਲਾਇਆ, ਵੈਟਸ ਨੇ ਦੱਸਿਆ ਕਿ ਇਹਦੀ ਆਂਤ ਵਿੱਚ ਗੜਬੜ ਹੈ, ਆਂਤ ਦੀ ਟਵਿਸਟ ਹੋ ਗਈ, ਇਸ ਕਰਕੇ ਇਹ ਖਾ ਨਹੀਂ ਰਹੀ ਤੇ ਇਹਦੇ ਪਚ ਨਹੀਂ ਰਿਹਾ ਕੋਈ ਅੰਦਰ।
ਤੇ ਇਹ ਮੁਸ਼ਕਲ ਹੈ ਕਹਿੰਦੀ। ਬੀਬੀ ਆਈ ਸੀ, ਉਹ ਕਹਿੰਦੀ ਵੀ ਉਹਨੇ ਕੋਈ ਇੰਜੈਕਸ਼ਨ ਦਿੱਤਾ ਵੀ, ਉਹ ਕਹਿੰਦੀ ਵੀ 2 ਦਿਨ ਵੇਟ ਕਰ ਲਾ ਜੀ, ਠੀਕ ਹੈ, ਨਹੀਂ ਇਹਨੂੰ ਸ਼ੂਟ ਕਰ ਦਿਓ। ਸੋ ਮੈਂ ਗੋਰੇ ਦੇ, ਕਿਉਂਕਿ ਉਹ ਠੀਕ ਨਹੀਂ ਹੋਈ, ਮੈਂ ਗੋਰੇ ਦੇ ਮੁੰਡੇ ਨੂੰ ਕਿਹਾ, ਮੈਂ ਕਿਹਾ ਵੀ ਇਹਨੂੰ ਸ਼ੂਟ ਕਰ ਦਿਆ ਕੇ ਯਾਰ, ਕਿਉਂਕਿ ਇਹ ਵੀ ਇੱਕ ਐਨੀਮਲ ਵੈਲਫੇਅਰ ਹੈ ਇੱਥੇ, ਕਿ ਆਪਾਂ ਗਾਂ ਨੂੰ ਮਤਲਬ ਕਿ ਪੇਨ 'ਚ ਨਹੀਂ ਛੱਡ ਸਕਦੇ ਪਸ਼ੂ ਨੂੰ, ਕਿਸੇ ਵੀ ਪਸ਼ੂ ਨੂੰ, ਵੀ ਜੇ ਉਹ ਪੇਨ 'ਚ ਹੈ ਆਪਾਂ ਆਪਣਾ ਸਾਰਾ ਜ਼ੋਰ ਲਾ ਲਿਆ, ਡਰੱਗਸ ਦੇਤੀ, ਵੈਟਸ ਨੇ ਚੈੱਕ ਕਰ ਲਿਆ, ਉਹਦੇ 'ਚ ਕੋਈ ਰਿਕਵਰੀ ਨਹੀਂ ਹੋ ਰਹੀ, ਦੈਨ ਇਹ ਗੌਰਮੈਂਟ ਦਾ ਰੂਲ ਹੈ ਕਿ ਉਹਨੂੰ ਸ਼ੂਟ ਕਰ ਦਿਓ, ਕਿਉਂਕਿ ਉਹ ਪੇਨ 'ਚ ਨਹੀਂ ਰਹਿਣੀ ਚਾਹੀਦੀ। ਜਦੋਂ ਆਇਆ ਤੇ ਐਕਚੁਅਲੀ ਉਹ ਉੱਠ ਕੇ ਭੱਜ ਗਈ। ਉਹ ਮੈਨੂੰ ਉਹਨੇ ਫੋਨ ਕੀਤਾ, ਕਹਿੰਦਾ ਯਾਰ ਇਹ ਤਾਂ ਵੀ ਖੜੀ ਨਹੀਂ। ਫਿਰ ਮੈਂ ਚੱਲ ਛੱਡ 2 ਦਿਨ ਹੋਰ ਦੇਖਦੇ ਹਾਂ। ਅਤੇ ਉਹ ਅੱਜ ਵੈਸੇ ਉਹ 'ਚ ਇੰਪਰੂਵਮੈਂਟ ਹੈ, ਮੈਂ ਉਦੋਂ ਦਾ ਹੀ ਕੀਟੋਲ ਨਾਲ ਡਰੈਂਚ ਕਰੀ ਜਾਂਦੇ ਅਸੀਂ। ਅੱਜ ਵੈਸੇ ਉਹ ਘਾਹ ਖਾ ਰਹੀ ਸੀ, ਸੋ ਇਹਦਾ ਮਤਲਬ ਵੀ ਉਹ ਕੁਛ ਸਮਥਿੰਗ ਕੁਛ ਠੀਕ ਹੋ ਰਿਹਾ ਉਹਦੇ ਅੰਦਰ। ਸੋ ਜਿੰਨਾ ਆਪਾਂ ਨੂੰ ਪਤਾ ਉਹਨਾਂ ਆਪਾਂ ਕੀਤਾ, ਅਤੇ ਹੋਪਫੁਲੀ ਕਿ ਸ਼ੀ ਵਿਲ ਬੀ ਰਿਕਵਰਡ। ਕਿਉਂ ਇਹੀ ਆਪਾਂ ਚਾਹੁੰਦੇ ਹਾਂ, ਆਪਾਂ ਨਹੀਂ ਚਾਹੁੰਦੇ ਕਿ ਉਹ ਗਾਂ ਮਰੇ। ਸੋ ਕਿਉਂਕਿ ਪਿਛਲੇ 3 ਸਾਲ ਤੋਂ ਸਾਡੇ ਮਤਲਬ ਪਰਮਾਤਮਾ ਦੀ ਕਿਰਪਾ ਨਾਲ ਕੋਈ ਵੀ ਗਾਂ ਕਾਬਿੰਗ 'ਚ ਨਹੀਂ ਮਰੀ ਮਿਲਕ ਫੀਵਰ ਦੇ ਨਾਲ। 2-3 ਵੈਸੇ ਐਤਕੀ ਮਰੀਆਂ, ਪਰ ਉਹ ਸ਼ੂਟ ਹੀ ਕੀਤੀਆਂ। ਇੱਕ ਨੂੰ ਅਲਸਰ ਸੀਗਾ, ਇੱਕ ਨੇ ਲੱਤ ਵਢਾ ਲਈ ਆਪਣੀ, ਪਤਾ ਨਹੀਂ ਕਿੱਦਾਂ। ਇੱਕ ਸਾਨੂੰ ਪੈਡਿਕ 'ਚ ਡੈਡੀ ਮਿਲੀ ਸੀ, ਉਹ ਬੜੀ ਸੀ, ਸੋ ਇਹਨਾਂ ਨੂੰ ਮਹੀਨਾ ਹੋ ਗਿਆ ਸੀ। ਆਈ ਥਿੰਕ ਉਹਨੇ ਐਵੋਕਾਡੋ ਖਾ ਲਿਆ ਉੱਥੇ, ਐਵੋਕਾਡੋ ਦਾ ਟਰੀ ਸੀਗਾ ਇੱਕ, ਅਤੇ ਉਹਦਾ ਗਲਾ ਚੌਕ ਹੋ ਗਿਆ। ਸੋ ਇੱਦਾਂ, ਸੋ ਪਲੀਜ਼ ਲੁੱਕ ਆਫਟਰ yourself, look after your stock, ਕਿਉਂਕਿ ਫਾਰਮ ਤੇ ਮੇਨ ਚੀਜ਼ਾਂ ਕੀ ਹੈ, ਘਾਹ ਤੇ ਸਟਾਕ ਤੇ ਸਟਾਫ ਦੀ ਹੈਲਥ ਐਂਡ ਸੇਫਟੀ, ਸਟਾਕ ਦਾ ਲੁੱਕ ਆਫਟਰ ਤੇ ਗ੍ਰਾਸ ਮੈਨੇਜਮੈਂਟ। ਸੋ ਕਰੋ, ਟੀਮ ਵਰਕ ਕਰੋ, ਸਾਰੇ ਰਲ ਕੇ ਕੰਮ ਕਰੋ, ਕਿਉਂਕਿ ਆਨੰਦ ਹੀ ਬੜਾ ਹੈ। ਕਿਸੇ ਨੂੰ ਇਕੱਲੇ ਨੂੰ ਨਾ ਛੱਡੋ ਕਿ ਹਾਂ ਜੀ ਉਹਦੀ ਜੋਬ ਰਹੇਗੀ ਤਾਂ ਉਹ ਕਰੀ ਜਾਂਦਾ ਤਾਂ ਕਰਕੇ ਆਪੇ ਆ ਜਾਊਗਾ। ਅੱਜ ਤੁਸੀਂ ਹੈਲਪ ਕਰੋਗੇ ਤਾਂ ਡੈਫੀਨੇਟਲੀ ਕੱਲ੍ਹ ਨੂੰ ਜਦੋਂ ਤੁਸੀਂ ਬਿਜ਼ੀ ਹੋਵੋਗੇ ਤੁਹਾਡੀ ਉਹ ਬੰਦਾ ਵੀ ਹੈਲਪ ਕਰੂਗਾ। ਸੋ ਠੀਕ ਹੈ ਜੀ, ਉਮੀਦ ਕਰਦਾ ਸਾਰਿਆਂ ਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਜ਼ਰੂਰ ਕਮੈਂਟ ਕਰਿਆ ਕਰੋ, ਪੁੱਛਿਆ ਕਰੋ ਬੇਸ਼ੱਕ, ਜਿਵੇਂ ਅੱਜ ਉਹ ਬਾਈ ਨੇ ਪੁੱਛਿਆ ਬਹੁਤ ਚੰਗਾ ਲੱਗਿਆ। ਅਸੀਂ ਤਕਰੀਬਨ ਪਿਛਲੇ 4 ਸਾਲ ਤੋਂ ਜਾਣਦੇ ਹਾਂ। ਉਹ ਬਾਈ ਨੇ ਬੜੀ ਕੁਇਕ ਇੰਪਰੂਵਮੈਂਟ ਕੀਤੀ ਹੈ। ਐਜ ਏ ਫਾਰਮ ਅਸਿਸਟੈਂਟ ਸ਼ੁਰੂ ਕੀਤਾ ਸੀ ਅੱਜ ਤੋਂ 3 ਸਾਲ ਪਹਿਲਾਂ, ਇਸ ਟਾਈਮ ਬੰਦਾ 2 IC ਬਣ ਗਿਆ ਵਿਦਿਨ 3 years ਅਸਿਸਟੈਂਟ ਮੈਨੇਜਰ। ਸੋ ਇਹ ਵੀ ਬਹੁਤ ਵੱਡੀ ਗੱਲ ਆ ਉਹ ਬੰਦੇ ਲਈ ਵੀ। ਮੈਂ ਚਾਹੁੰਦਾ ਕੰਗਰੈਟਸ ਉਹਦੇ ਲਈ ਕਿ ਉਹਨੇ, ਕਿਉਂਕਿ ਪਰਮਾਤਮਾ ਦਾ ਨਾਮ ਲੈਣ ਵਾਲਾ ਬੰਦਾ, ਨੀਤ ਸਿੱਧੀ ਆ, ਇਮਾਨਦਾਰ ਹੈ, ਤਾਂ ਓਬੀਅਸ ਤਰੱਕੀ ਕਰੂਗਾ। ਸੋ ਵੈਸੇ ਬਾਈ ਦਾ ਨਾਂ ਹਰੀ ਸਿੰਘ ਹੈ, ਆਪਣੇ ਬਾਈ ਦਾ ਨਾਂ। ਸੋ ਇਹ ਵੀਡੀਓ ਰਾਹੀਂ ਵੀ ਤੁਹਾਨੂੰ ਕਹੂੰਗਾ ਕਿ ਚੰਗਾ ਕੰਮ ਕਰੋ, ਚੰਗਾ ਕੰਮ ਕਰੋਗੇ, ਹਾਰਡ ਵਰਕ, ਕਹਿੰਦੇ ਹਾਰਡ ਵਰਕ ਆਲਵੇਜ਼ ਪੇਜ਼, ਤੁਹਾਨੂੰ ਵਾਪਸ ਪੇ ਕਰਦਾ ਹਾਰਡ ਵਰਕ ਕਰੋਗੇ ਤਾਂ ਓਬੀਅਸ ਤੁਸੀਂ ਵੀ ਪਰਮਾਤਮਾ ਕਰੇ ਸਾਰੇ ਤੁਸੀਂ ਤਰੱਕੀ ਕਰੋ। ਹਰ ਸਾਲ ਤੁਸੀਂ ਅਗਲੀ ਪੋਜੀਸ਼ਨ 'ਤੇ ਜਾਓ, ਵੱਡੀ ਪੋਜੀਸ਼ਨ, ਤੁਹਾਡੀ ਪੇ ਰਾਈਜ਼ ਹੋਵੇ, ਤੁਸੀਂ ਹੋਪਫੁਲੀ ਇੱਕ ਦਿਨ ਕੰਟਰੈਕਟ ਮਿਲ ਕਰ, ਸ਼ੇਅਰ ਮਿਲ ਕਰ, ਤਾਂ ਇੱਕ ਦਿਨ ਫਾਰਮ ਓਨਰ ਬਣੋ। ਇਹੀ ਸਾਡੀ ਦੁਆ ਹੈ, ਪਰਮਾਤਮਾ ਅੱਗੇ ਅਰਦਾਸ ਹੈ। ਸੋ ਪਲੀਜ਼ ਅੱਗੇ ਵੀ ਸਾਰਿਆਂ ਯਾਰਾਂ ਮਿੱਤਰਾਂ ਨੂੰ ਦੱਸੋ ਚੈਨਲ ਬਾਰੇ, ਸਬਸਕ੍ਰਾਈਬ ਕਰਾਓ ਕਹਿ ਕੇ। ਅਤੇ ਬਾਕੀ ਕੀਪ ਇਨ ਟੱਚ ਥਰੂ ਫੇਸਬੁੱਕ, YouTube। ਬਾਕੀ ਤੁਹਾਡੇ ਕੋਲ ਨੰਬਰ ਹੈਗੇ ਆ, ਤੁਸੀਂ ਬੇਸ਼ੱਕ ਮੈਸੇਜ ਕਰ ਦਿਆ ਕਰੋ, ਅਤੇ ਜੇ ਗੱਲ ਹੋ ਤਾਂ ਪੁੱਛ ਲਿਆ ਕਰੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ।